बिस्मिल्लाहिर्रहमानिर्रहीम, अस्सलामुअलैकुम पाकिस्तान एंड सत श्री अकाल इंडियन पंजाब, सत श्री अकाल टू ऑल ऑफ यू, ऑल द पीपल इन इंडियन पंजाब एंड एल्सवेयर, जिथे भी तुसी हो। असल याकूब दी तरफों तुहानू सारे नूं सत श्री अकाल, राइट, थैंक यू वेरी मच फॉर वॉचिंग माई वीडियोज। अच्छा, हुण इस वीडियो च मैं तुहानूं कुछ टिप्स देवांगा स्पीकिंग बारे च। हुण की हुंदा है, स्पीकिंग बारे च बड़ा पैनिक पाया जांदा है। अक्सर जिहड़े लोग ने सोचते हैं कि स्पीकिंग का टैसट किदां होगा, कुछ लोग ने अपनी इंग्लिश से फोकस नहीं करते, रट्टे लाने फोकस करते हैं कि अच्छा सेंटर वाले भी की करते हैं, तुहानू सवाल जवाब दे देंगे, जे यह सवाल पूछन तो यह जवाब देना है, जे यह सवाल पूछन तो यह जवाब देना है। बाज़ गाद अगलियां का सवाल चेंज हो जाता है पर तुहाडा जवाब उही रहिंदा है। ओके, तो फिर जिहड़ा ना भसूड़ी पै जाती है, स्यापा पै जाता, पता नहीं लगता कि हाँ भी हुण की करना है। ठीक है, तो मसला यह है कि तुसी भाजी अपनी जिहड़ी लैंग्वेज है ना उन्हें इंप्रूव करो, मतलब अपनी स्पोकन इंग्लिश इंप्रूव करो। की है यार, छोटियां छोटियां गल्लां बातें उन्होंने पूछनियां ने, ठीक है, छोटियां छोटियां गल्लां करनियां ने, मिलके बैठांगे तो फिर छोटियां छोटियां गल्लां करांगे। तो स्पीकिंग टेस्ट उन्होंने तुहाडे कोल मैं थोड़ी कहना कि अच्छा जी यह दसो जहाज़ किदां उड़दा है, जहाज़ के इंजन के बारे में दसो। उन्होंने तुहाडे कोल जनरल नॉलेज थोड़ी पूछना है कि अच्छा जी अपना जदों जापान से एटोमिक बॉम्ब डिग्गिया उदों उत्थों का प्रेजिडेंट का नाम की है, किहड़े सांचे होया। नहीं, एक जनरल टेस्ट है, उन्होंने तुहाडे नाल मिल के गल्लां बातें करनियां, तो गल्लां बातें राही उन्होंने वेखना है कि तुहाडी अंग्रेजी का लैवल की है, तुहाडी अंग्रेजी किस लैवल की है, उनके मुताबिक तुहानू उन्होंने बैंड दे देना है। ठीक है, हुण सब तो पहली गल है कि तुसी सवाल जवाब जिहड़े जवाब ने और रट्टे नहीं लाने, रट्टे लाने दे नाल तुहाडा कभी भी चार तो उत्ते बैंड नहीं आएगा, साढ़े चार आ जाएगा, ठीक, इस तो उत्ते नहीं जाएगा। तुसी की करना है, अपनी एक स्पीकिंग एबिलिटी जिहड़ी है, यानी एबिलिटी टू स्पीक इंग्लिश, वो डिवेलप करनी है। उन्दे वास्ते की करो, उन्दे वास्ते कोई स्पोकन इंग्लिश क्लास ज्वाइन कर लो, या कोई चार पांच दोस्त नहीं जिदा आप रल के बह जाने हैं, तो आप चाय के उत्ते कोशिश करने हैं कि हाँ भी हम चाह भी पीवेंगे, तो इन्दे नाल नाल असी अंग्रेजी से गलबात करांगे, यानी जदों तक चाह चलती रहेगी उदों तक अंग्रेजी बोलेंगे, चाह मुक जाएगी जब आप पंजाबी बोलेंगे, तो एक जिहड़ा ओहो जिहा ना वो गर्म चाह नूं भी पी जाएगा कि हाँ भाई अंग्रेजी तो जान छुट्टे, मूँह भावें सड़ जाए मूँह भावें सड़ जाए अंग्रेजी तो जान छुट जाए। तो यह असी करन दे आ कि मूँह भावें सड़ जाए अंग्रेजी तो जान छुट जाए कि सानू जनाब ये रट्टे लवा दो, सानू सवालों के दस दौ जवाबों के रट्टे लवा दो, तो असी कर लाँगे, लेकिन उत्थे जाके फिर बैंड नहीं आता। सब तो पहली गल है कि आइल्स के स्पीकिंग के जिहड़े क्वेश्चनस ने, वो क्वेश्चनस तुसी एक दफ़ा सुनो, उन्होंने समझो, तो फिर वेखो कि सिंपल इंग्लिश से तुसी उनका जवाब किदां देना है। याद रखो स्पीकिंग पार्ट वन जिहड़े सवाल ने बड़े सादा सादा जवाब सवाल ने, उन्होंने तुसी चार पांच लाइनां का जवाब देना, यानी चार पांच सेंटेंसिस का जवाब दे दिओ, दैट इज़ मोर दैन इनफ। कोई भी सवाल करन तुहाडे कोलों ते सवाल तुहाडी पसंद दे होणगे, पसंद तो मुराद है तुहाडे बारे च, तुहाडी पसंद, तुहाडी नापसंद, तुहाडा होम टाउन, तो ये वो सारा। एक दफ़ा ना इन सारियां चीज़ां ते ना एक एक प्रेजेंटेशन दे लो, अपने होम टाउन ते, टी वी ते, लैंग्वेजेस ते, मूवीज ते, किताबां ते, इहो जिहियां जिहड़े टॉपिक्स ने ना उन्हां ते एक दफ़ा ना प्रेजेंटेशन बजाए इंदे कि तुसी सवाल जवाब नूं रट्टा लाओ, तुसी एक छोटी जी प्रेजेंटेशन प्रिपेयर कर लो कि होम टाउन दे बारे च यह छोटी जी मेरी एक प्रेजेंटेशन है, उस तो बाद यह जनाब मूवीज ते मेरी एक प्रेजेंटेशन है, ये जनाब किताबां पढ़न ते मेरी एक प्रेजेंटेशन है, ये मेरी फेवरेट फूड ते एक प्रेजेंटेशन है। ये छोटियां छोटियां जदों तुसी प्रेजेंटेशन प्रिपेयर करोगे वो तुहाडे कोलों कोई भी सवाल करन तुसी सवाल नूं समझ के उनके मुताबिक जवाब दोगे। हुण मैं यह दसां तुहानूं, जवाब भावें तुसी बाद चे उन्हों थोड़ा जा सजे खबे कर लो, लेकिन जो तुसी जवाब दा पहला सेंटेंस बोलना है वो तुहाडा सवाल दे विचों ही निकलना चाहिए पार्ट वन चे। हुण उन्होंने सवाल किया जनाब व्हाट इज़ योर फेवरेट टीवी प्रोग्राम, तुसी क्या माई फेवरेट टीवी प्रोग्राम इज़, उस तो बाद अगे जो बोलना है बोलो, यानी पार्ट वन चे एग्जामिनर का जो सवाल है उस सवाल नू पलटा के तुसी अफर्मेटिव या पॉजिटिव सेंटेंस चे कन्वर्ट कर दियो, उस तो बाद बिकॉज ला के या जो भी अपना जवाब देना वो ला के अगे तुसी एक्सप्लेन करो, पांच छे लाइनां का जवाब दई जाओ दई जाओ दई जाओ तो सही हो जाएगा। हुण हर सवाल का जवाब पांच छे लाइनां का नहीं होना चाहिए, वो पूछन जी वट इज़ योर नेम, तुसी को सर ने कहा सी पांच छे लाइनां का जवाब होना चाहिए। डिफरेंट पीपल हैव डिफरेंट नेम्स, सम नेम्स आर वेरी गुड, ऑन दी अदर हैंड सम नेम्स आर फनी, people like their names very much and if somebody calls people by their name, if somebody calls people by their name they like it very much, my name is Asad Yaqub idda nahi karda ki har sawal che main koi changa ja jawab, mera students hi mainu puchda acha ji jadon main speaking da test den jana hai
ਤੇ ਮੈਂ ਜਦੋਂ ਦਰਵਾਜ਼ਾ ਖੋਲਾਂਗਾ ਤੇ ਮੈਂ ਕਿੱਦਾਂ ਯਾਨੀ ਗੁਫ਼ਤਗੂ ਆਗਾਜ਼ ਕਿੱਦਾਂ ਕਰਾਂਗਾ? ਉਹ ਮੈਂ ਕਿਹਾ ਭਾਈ ਉਹਨਾਂ ਨੇ ਤੈਨੂੰ ਆਪ ਨਾਲ ਕੰਨੋਂ ਫੜ ਕੇ ਲੈ ਕੇ ਜਾਣਾ ਹੈ ਕਿ ਦਰਵਾਜ਼ਾ ਵੀ ਆਪ ਖੋਲਣਾ, ਬਹਿ ਇੱਥੇ, ਤੇਰਾ ਸਪੀਕਿੰਗ ਟੈਸਟ ਦਵਾਈਏ। ਉਹ ਕਹਿੰਦਾ ਨਹੀਂ ਸਰ ਮੈਨੂੰ ਦੱਸੋ ਨਾ। ਮੈਂ ਕਿਹਾ ਭਾਈ ਤੂੰ ਸਿੰਪਲੀ ਜੇ ਦਰਵਾਜ਼ਾ ਬੰਦ ਹੋਏਗਾ ਨੌਕ ਕਰੀ ਤੇ ਕਹੀਂ ਮੇ ਆਏ ਕਮ ਇਨ। ਕਹਿੰਦਾ ਨਹੀਂ ਨਹੀਂ ਹੈ, ਮੇ ਆਏ ਕਮ ਇਨ ਤੇ ਆਮ ਜਿਹਾ ਜੁਮਲਾ, ਮੈਨੂੰ ਕੋਈ ਚੰਗਾ ਜਿਹਾ ਜੁਮਲਾ ਦੱਸੋ ਤਾਂ ਕਿ ਮੈਂ ਉਹਨਾਂ ਨੂੰ ਇੰਪ੍ਰੈਸ ਕਰ ਸਕਾਂ। ਕਹਿੰਦਾ ਜੀ ਮੈਨੂੰ ਇੱਕ ਸਰ ਨੇ ਕਿਹਾ ਸੀ ਤੂੰ ਐ ਨਹੀਂ ਕਹਿੰਦਾ ਮੇ ਆਏ ਕਮ ਇਨ, ਇਹ ਤਾਂ ਸਾਦਾ ਜਿਹਾ ਜੁਮਲਾ, ਇੱਥੇ ਤੇ ਤੇਰਾ ਬੈਂਡ ਹੀ ਨਹੀਂ ਆਊਗਾ। ਤੂੰ ਕਹਿੰਦਾ ਐਕਸਕਿਊਜ਼ ਮੀ, ਕੁਡ ਆਈ ਹੈਵ ਦਾ ਪ੍ਰਿਵਿਲੇਜ ਟੂ ਸਟੈਪ ਇਨਸਾਈਡ ਦਿਸ ਰੂਮ? ਓਕੇ, ਮੈਂ ਕਿਹਾ ਭਾਈ ਮੇਰੀ ਗੱਲ ਸੁਣ, ਤੂੰ ਤਾਂ ਆਪਣਾ ਜੁਮਲਾ ਮਾਰ ਲਿਆ। ਜਦੋਂ ਤੂੰ ਅੰਦਰ ਜਾਏਗਾ, ਬੈਠੇਗਾ, ਜਦੋਂ ਆਡੀਓ ਮਸ਼ੀਨ ਸ਼ੁਰੂ ਹੋਏਗੀ, ਤੁਹਾਡੀ ਆਵਾਜ਼ ਰਿਕਾਰਡ ਹੋਏਗੀ, ਫਿਰ ਸਪੀਕਿੰਗ ਟੈਸਟ ਸ਼ੁਰੂ ਹੋਣਾ ਹੈ। ਇਹ ਥੋੜ੍ਹੀ ਹੈ ਕਿ ਤੂੰ ਅੰਦਰ ਵੜਿਆ ਉਹਨਾਂ ਨੇ ਵੇਖਿਆ ਇਹ ਚੱਲਦਾ ਕਿਸ ਤਰ੍ਹਾਂ, ਇਹ ਬੋਲਦਾ ਕਿਸ ਤਰ੍ਹਾਂ। ਆਇਲਟਸ ਦਾ ਸਪੀਕਿੰਗ ਟੈਸਟ ਦੇਣ ਜਾਣਾ, ਰਿਸ਼ਤਾ ਨਹੀਂ ਕਰਨ ਜਾਣਾ। ਐ ਨਹੀਂ ਹੈ ਕਿ ਤੁਸੀਂ ਕਹੋ ਕਿ ਅੱਛਾ ਜੀ ਮੈਂ ਰਿਸ਼ਤੇ ਵਾਸਤੇ ਆਇਆ, ਇਹਨਾਂ ਨੇ ਮੈਂ ਜਦੋਂ ਹੱਸਦਾ ਤਾਂ ਵੇਖਣਾ ਮੇਰੇ ਦੰਦ ਕੋਈ ਜ਼ਿਆਦਾ ਤਾਂ ਨਹੀਂ ਵੱਡੇ, ਹੈ ਵੇਖਣਾ ਮੈਂ ਜਦੋਂ ਹੱਸਦਾ ਮੇਰੀਆਂ ਨਾਸਾਂ ਜ਼ਿਆਦਾ ਤਾਂ ਨਹੀਂ ਫੁੱਲਦੀਆਂ। ਤੇ ਇਹ ਭਾਈਜਾਨ ਮੇਰੀ ਗੱਲ ਸੁਣੋ, ਸਪੀਕਿੰਗ ਦਾ ਟੈਸਟ ਹੈ, ਆਇਲ ਸਪੀਕਿੰਗ ਦਾ ਟੈਸਟ ਹੈ, ਕੋਈ ਰਿਸ਼ਤੇ ਵਾਲਾ ਨਹੀਂ ਹੈ ਕਿ ਵੇਖਣਾ ਮੁੰਡਾ ਮੂੰਹ ਤੇ ਰੁਮਾਲ ਰੱਖਦਾ ਕਿ ਨਹੀਂ ਰੱਖਦਾ। ਠੀਕ ਹੈ, ਸਪੀਕਿੰਗ ਦਾ ਟੈਸਟ ਹੈ, ਜੋ ਤੁਸੀਂ ਬੋਲੋਗੇ ਉਹਦੇ ਮੁਤਾਬਿਕ ਉਹਨਾਂ ਨੇ ਤੁਹਾਨੂੰ ਬੈਂਡ ਦੇ ਦੇਣਾ। ਪਾਰਟ 2 'ਚ ਵੀ ਟੋਪਿਕ ਤੁਹਾਡੇ ਸਾਹਮਣੇ ਆ, ਕੋਈ ਪ੍ਰੋਬਲਮ ਨਹੀਂ ਹੈ, ਉਹਦੇ ਕੁਐਸਚਨਸ ਤੁਹਾਡੇ ਸਾਹਮਣੇ। ਇੱਕ ਮਿੰਟ ਦਾ ਟਾਈਮ ਨੋਟਸ ਵਾਸਤੇ, ਹੁਣ ਇੱਕ ਮਿੰਟ 'ਚ ਪੈਰਾਗ੍ਰਾਫ ਨਹੀਂ ਲਿਖਣਾ। ਮੈਂ ਪਹਿਲੀ ਇੱਕ ਵੀਡੀਓ ਬਣਾਈ ਹੈ, ਉਹਦੇ 'ਚ ਦੱਸਿਆ ਕਿ ਤੁਸੀਂ ਇਹ ਜਿਹੜਾ ਇੱਕ ਮਿੰਟ ਦਾ ਟਾਈਮ ਹੈ ਇਹਨੂੰ ਕਿਸ ਤਰ੍ਹਾਂ ਯੂਟੀਲਾਈਜ਼ ਕਰਨਾ। ਉਹ ਵੀਡੀਓ ਜ਼ਰੂਰ ਵੇਖ ਲੈਣਾ, ਇਸ ਤੋਂ ਪਹਿਲੇ ਦੀ ਹੋਏਗੀ, ਸ਼ਾਇਦ ਬਾਅਦ 'ਚ ਮੈਂ ਅਪਲੋਡ ਕਰ ਦਿਆਂਗਾ। ਐਸੇ ਸ਼ਰਟ 'ਚ ਪਾ ਕੇ ਬਣਾਈਏ, ਹੁਣ ਹੀ ਬਣਾਈ ਸੀ, ਓਕੇ? ਅਤੇ ਤੁਸੀਂ ਉਹ ਵੀਡੀਓ ਵੇਖ ਲੈਣਾ, ਉਹਦੇ 'ਚ ਮੈਂ ਪੂਰੀ ਸ਼ਿਕਸ਼ਾ ਦਿੱਤੀ ਹੈ ਕਿ ਬੈਂਡ ਸਕੋਰ ਜਿਹੜਾ ਤੁਹਾਡਾ ਪਾਰਟ 2 ਹੈ ਉਹਦੇ 'ਚ ਤੁਸੀਂ ਟੋਪਿਕ ਨੂੰ ਕਿੱਦਾਂ ਪੜ੍ਹਨਾ, ਕਿਊ ਕਾਰਡ ਨੂੰ ਕਿੱਦਾਂ ਪੜ੍ਹਨਾ, ਸਮਝਣਾ ਕਿੱਦਾਂ, ਉਹ ਲਾਜ਼ਮੀ ਵੇਖ ਲੈਣਾ। ਠੀਕ ਹੋ ਗਿਆ, ਹੁਣ ਪਾਰਟ 3 ਮੰਨਣਾ। ਮੈਂ ਮੰਨਣਾ ਕਿ ਪਾਰਟ 3 'ਚ ਸਵਾਲ ਥੋੜ੍ਹੇ ਮੁਸ਼ਕਿਲ ਹੋ ਜਾਂਦੇ ਨੇ, ਸਵਾਲ ਥੋੜ੍ਹੇ ਲੰਬੇ ਹੋ ਜਾਂਦੇ ਨੇ, ਖਿੱਚ ਦਿੰਦੇ ਨੇ, ਲੰਬੇ ਨਹੀਂ ਹੁੰਦੇ, ਉਹ ਜਿਵੇਂ ਆਪਾਂ ਇਲਾਸਟਿਕ ਨੂੰ ਨਹੀਂ ਖਿੱਚ ਦੇਈਦਾ, ਬਿਲਕੁਲ ਉਸ ਤਰ੍ਹਾਂ ਹੀ, ਜਾਂ ਆਪਾਂ ਰਬੜ ਨੂੰ ਖਿੱਚ ਦੇਈਦਾ, ਅਤੇ ਇਸੇ ਤਰ੍ਹਾਂ ਸਵਾਲ ਨੂੰ ਵੀ ਖਿੱਚ ਦਿੰਦੇ ਨੇ। ਸਵਾਲ ਉਹੀ ਹੁੰਦਾ ਪਰ ਉਹ ਖਿੱਚ ਦਿੰਦੇ ਨੇ, ਤਾਂ ਉਹਨੂੰ ਲੰਬਾ ਕਰ ਦਿੰਦੇ ਨੇ। ਅਤੇ ਤੁਹਾਡੇ ਵਰਗਾ ਬੰਦਾ ਪਤਾ ਕੀ ਹੁੰਦਾ, ਉਹ ਸਵਾਲ ਕਰਦੇ ਨੇ, ਲੰਬਾ ਸਾਰਾ ਸਵਾਲ ਹੁੰਦਾ, ਜਦੋਂ ਸਵਾਲ ਮੁੱਕਦਾ ਨਾ ਤੁਸੀਂ ਕਹਿੰਦੇ ਹੋ ਹਾਏ ਮੈਨੂੰ ਤਾਂ ਸਮਝ ਹੀ ਨਹੀਂ ਆਈ, ਰਾਈਟ? ਅਤੇ ਪਾਰਟ 3 'ਚ ਇੱਕ ਆਪਸ਼ਨ ਰੱਖੋ, ਐਕਸਕਿਊਜ਼ ਮੀ ਕੈਨ ਯੂ ਪਲੀਜ਼ ਰਿਪੀਟ ਦਿਸ ਕੁਐਸਚਨ। ਜੇ ਸਵਾਲ ਦੀ ਪਾਰਟ 3 'ਚ ਜਾ ਕੇ ਸਮਝ ਨਹੀਂ ਆਈ ਤਾਂ ਐਗਜ਼ਾਮਿਨਰ ਨੂੰ ਕਹੋ ਸਵਾਲ ਰਿਪੀਟ ਕਰੇ, ਇੱਕ ਅੱਧੀ ਵਾਰੀ ਉਹ ਕਰ ਦੇਣਗੇ, ਉਹਦੇ 'ਚ ਕੋਈ ਬੈਂਡ ਦਾ ਵੀ ਫਰਕ ਨਹੀਂ ਪਏਗਾ। ਸਵਾਲ ਸਮਝ ਕੇ ਜਵਾਬ ਦੇਣਾ, ਫਿਰ ਵੇਖਣਾ ਇਹ ਹੈ ਕਿ ਸਵਾਲ ਦੇ ਵਿੱਚ ਸਵਾਲ ਕੀ ਹੈ। ਠੀਕ ਹੈ ਨਾ, ਸਵਾਲ ਦੇ ਵਿੱਚ ਸਵਾਲ ਕੀ, ਬਾਸਕਟ ਕੀ ਹੁੰਦਾ, ਜੁਮਲਾ ਇੰਨਾ ਲੰਬਾ ਪਾਇਆ ਹੁੰਦਾ, ਠੀਕ ਹੈ, ਅਤੇ ਵਿੱਚ ਜਦੋਂ ਵੇਖਦੇ ਹੋ ਕਿ ਮਤਲਬ ਵਿੱਚ ਨਿਕਲਿਆ ਕੀ, ਹੈ ਇੱਦਾਂ ਲੰਬਾ ਸਵਾਲ ਕੀਤਾ, ਅਤੇ ਐਕਚੁਅਲ ਕੀ ਪੁੱਛਣਾ ਚਾਹ ਰਹੇ ਨੇ, ਉਹ ਚੀਜ਼ ਮਾਮੂਲੀ ਜਿਹੀ ਹੁੰਦੀ ਹੈ, ਉਹ ਚੀਜ਼ ਦਾ ਤੁਹਾਨੂੰ ਪਤਾ ਵੀ ਹੁੰਦਾ। ਮੈਂ ਗਰੰਟੀ ਨਾਲ ਕਹਿੰਦਾ ਕਿ ਆਇਲਟਸ ਦੇ ਜਿੰਨੇ ਵੀ ਸਵਾਲ ਨੇ, ਹਰ ਇੱਕ ਆਮ ਬੰਦਾ ਜਿਹੜਾ, ਆਮ ਬੰਦਾ ਉਹਨਾਂ ਸਵਾਲਾਂ ਦੇ ਜਵਾਬ ਆਸਾਨੀ ਦੇ ਨਾਲ ਦੇ ਸਕਦਾ, ਯਾਨੀ ਇੱਕ ਆਮ ਬੰਦਾ ਆਸਾਨੀ ਦੇ ਨਾਲ। ਹੁਣ ਇਹ ਵੱਖਰੀ ਗੱਲ ਹੈ ਕਿ ਤੁਹਾਨੂੰ ਇਹ ਨਾ ਪਤਾ ਚੱਲੇ ਕਿ ਅੱਛਾ ਮੈਂ ਇਹਦੇ ਜਵਾਬ 'ਚ ਕੀ ਕਵਾਂ। ਅਕਸਰ ਕੀ ਹੁੰਦਾ, ਮੈਂ ਆਪਣੀ ਕਲਾਸ 'ਚ ਆਇਲਟਸ ਪੜ੍ਹਾਉਂਦਾ ਨਾ, ਸਟੂਡੈਂਟ ਸਪੀਕਿੰਗ 'ਚ ਫਸ ਜਾਂਦੇ ਨੇ, ਮੈਂ ਸਵਾਲ ਕਰਨਾ ਅਤੇ ਕਹਿੰਦੇ ਨੇ ਸਰ ਇਹ ਤਾਂ ਸਵਾਲ ਦੀ ਸਮਝ ਨਹੀਂ ਆਈ, ਇੱਦਾਂ ਆਪਾਂ ਜਵਾਬ ਕਿੱਦਾਂ ਦੇਣਾ। ਫਿਰ ਜਦੋਂ ਮੈਂ ਉਹਨਾਂ ਨੂੰ ਆਸਾਨ ਜਿਹਾ ਜਵਾਬ ਬਣਾ ਕੇ ਦੇਣਾ, ਮੈਂ ਕਹਿੰਦਾ ਹੁਣ ਦੱਸੋ ਇਹਦੇ 'ਚ ਕੋਈ ਰੋਕਟ ਸਾਇੰਸ ਹੈ? ਕਹਿੰਦੇ ਨਹੀਂ ਸਰ, ਇਹ ਤਾਂ ਅਸੀਂ ਆਪ ਵੀ ਦੱਸ ਸਕਦੇ ਹਾਂ, ਇਹ ਤਾਂ ਅਸੀਂ ਆਪ, ਲੇਕਿਨ ਸਾਨੂੰ ਸਵਾਲ ਦੀ ਸਮਝ ਆਉਂਦੀ। ਅਤੇ ਸਵਾਲ ਸਮਝਣੇ ਨੇ, ਪਾਰਟ 3 ਦੇ ਜਿੰਨੇ ਸਵਾਲ ਹੋ ਸਕਦੇ ਨੇ ਪੜ੍ਹੋ, ਉਹਨਾਂ ਨੂੰ ਅੰਡਰਸਟੈਂਡ ਕਰੋ, ਫਿਰ ਸਵਾਲ 'ਚੋਂ ਸਵਾਲ ਕੱਢੋ, ਉਹਦੇ ਮੁਤਾਬਿਕ ਆਨਸਰ ਦਵੋ, ਡਿਸਕਸ਼ਨ ਕਰੋ, ਥੋੜ੍ਹਾ ਜਿਹਾ ਜ਼ਿਆਦਾ ਬੋਲੋ, ਆਪੇ ਹੀ ਤੁਹਾਡਾ ਜਿਹੜਾ ਨਾ ਸਪੀਕਿੰਗ ਦਾ ਟੈਸਟ ਬਿਹਤਰ ਹੋ ਜਾਏਗਾ। ਫਿਰ ਆਪਾਂ ਰੱਟਾ ਨਹੀਂ ਲਾਉਣਾ, ਆਪਾਂ ਘਬਰਾਉਣਾ ਨਹੀਂ ਹੈ। ਸਪੀਕਿੰਗ ਟੈਸਟ ਜਿਹੜਾ ਉਹ ਰਿਸ਼ਤੇ ਵਾਲਾ ਟੈਸਟ ਨਹੀਂ ਹੈ ਕਿ ਜਿੱਥੇ ਉਹ ਤੁਹਾਡੇ ਦੰਦ ਵੀ ਵੇਖਣਗੇ, ਐ ਵੀ ਵੇਖਣਗੇ, ਨਾ ਦੀੜਾ ਉੱਚਾ ਤੇ ਨਹੀਂ। ਕਹਿੰਦੇ ਜੀ ਇਹ ਜਦੋਂ ਕੁੜੀ ਹੱਸਦੀ ਹੈ ਤੇ ਇਹਦਾ ਬੀੜਾ ਉੱਚਾ ਤੇ ਇਹ ਹੈ ਤੇ ਉਹ ਹੈ, ਰਾਈਟ? ਹੁਣ ਵੇਖੋ ਮੈਂ ਪੰਜਾਬੀ ਜਾਣਦਾ, ਪੰਜਾਬੀ ਮੈਨੂੰ ਆਉਂਦੀ ਹੈ, ਇਹ ਗੱਲ ਨਹੀਂ ਹੈ ਕਿ ਪੰਜਾਬੀ ਨਹੀਂ ਆਉਂਦੀ, ਉਹ ਵੱਖਰੀ ਗੱਲ ਹੈ ਕਿ ਮੈਂ ਉਰਦੂ ਬੋਲਾਂ, ਹਿੰਦੀ ਬੋਲਾਂ, ਅੰਗਰੇਜ਼ੀ ਬੋਲਾਂ, ਲੇਕਿਨ ਪੰਜਾਬੀ ਮੈਨੂੰ ਬਿਲਕੁਲ ਆਉਂਦੀ ਹੈ, ਠੀਕ ਹੈ? ਅਤੇ ਇੱਥੇ ਤੁਹਾਡਾ ਉਹਨਾਂ ਨੇ ਬੀੜਾ ਨਹੀਂ ਚੈੱਕ ਕਰਨਾ, ਇਹ ਨਹੀਂ ਵੇਖਣਾ ਇਹ ਬੱਕਰਾ ਦੋਂਦਾ ਹੈ ਕਿ ਚੋਗਾ ਹੈ। ਉਹਨਾਂ ਦਾ ਬੱਕਰਾ ਜਦੋਂ ਆਪਾਂ ਚੈੱਕ ਕਰਦੇ ਹਾਂ, ਬੱਕਰਾ ਲੈਣਾ, ਉਹਨਾਂ ਦਾ ਮੂੰਹ ਖੋਲ ਕੇ ਵੇਖਦੇ ਹਾਂ, ਸਾਹਮਣੇ ਤੇ ਦੋ ਦੰਦ ਨੇ ਜਾਂ ਚਾਰ ਦੰਦ ਨੇ, ਦੋ ਦੰਦ ਹੋ ਤੇ ਉਹਨੂੰ ਕਹਿੰਦੇ ਨੇ ਦੋਂਦਾ, ਚਾਰ ਹੋਣ ਤੇ ਕਹਿੰਦੇ ਨੇ ਚੋਗਾ। ਇਸੇ ਤਰ੍ਹਾਂ ਆਪਾਂ ਮੱਝਾਂ ਗਾਵਾਂ ਵੇਖੀ ਦੀਆਂ, ਅਤੇ ਉਹਨਾਂ ਨੇ ਸਪੀਕਿੰਗ 'ਚ ਤੁਹਾਡੇ ਦੰਦ ਨਹੀਂ ਗਿਣੇ, ਉਹਨਾਂ ਨੇ ਸਾਦਾ ਜੇ ਸਵਾਲ ਕਰਨੇ ਨੇ, ਸਵਾਲਾਂ ਦੇ ਜਵਾਬ ਦਿਓ, ਐਗਜ਼ੈਜਰੇਸ਼ਨ ਕਰੋ ਥੋੜ੍ਹੀ ਜੀ, ਮਤਲਬ ਐਗਜ਼ੈਜਰੇਸ਼ਨ ਤੋਂ ਬਾਅਦ ਕਿ ਹਾਂ ਬਈ ਜਿਸ ਤਰ੍ਹਾਂ ਨਹੀਂ ਆਪਾਂ, ਹਾਂ ਰਿਸ਼ਤੇ ਵਾਲਾ ਇੱਕ ਉਪਯੋਗ ਹੋ ਸਕਦਾ ਕਿ ਜਿਸ ਤਰ੍ਹਾਂ ਰਿਸ਼ਤੇ ਵਾਸਤੇ ਆਉਂਦੇ ਨੇ ਨਾ, ਉਹ ਜੀ ਮੁੰਡਾ ਕੀ ਕਰਦਾ, ਮੁੰਡਾ ਮਾਸ਼ਾਅੱਲਾ ਬਹੁਤ ਸੋਹਣਾ ਸਾਡਾ, ਮੁੰਡਾ ਤਾਂ ਬਹੁਤ ਹੀ ਮਸਰੂਫ ਰਹਿੰਦਾ, ਮੁੰਡਾ ਸਾਰੀ ਦਿਹਾੜੀ 'ਚ 3 ਰੁਪਏ 'ਚ 3,000 ਮੈਸੇਜ ਸੈਂਡ ਕਰਦਾ, ਹੋਰ ਕੀ ਕਰਦਾ ਜੀ ਮੁੰਡਾ, ਰੈਗੂਲਰਲੀ ਬਾਕਾਇਦਗੀ ਦੇ ਨਾਲ ਰੋਜ਼ਾਨਾ
ਲੇਕਿਨ ਜਿਸ ਤਰ੍ਹਾਂ ਨਹੀਂ ਚੰਗੀਆਂ ਚੰਗੀਆਂ ਚੀਜ਼ਾਂ ਦੱਸੀਦੀਆਂ, ਹੁਣ ਕੀ ਹੁੰਦਾ ਬਸ ਕਰ ਅਸੀਂ ਆਪਣੇ ਘਰ ਨੂੰ ਸਜਾ ਲੈਂਦੇ ਜਦੋਂ ਮਹਿਮਾਨ ਆਉਣੇ ਹੋਣ, ਸਾਨੂੰ ਪਤਾ ਹੁੰਦਾ ਅੱਛਾ ਜੀ ਬੈਡਸ਼ੀਟਾਂ ਚੇਂਜ ਕਰ ਦਿਓ, ਚੰਗੇ ਬਰਤਨ ਉਹਨਾਂ ਵਾਸਤੇ ਲਿਆਓ, ਉਹਦੇ 'ਚ ਆਪ ਨਹੀਂ ਖਾਂਦੇ ਹੋ, ਮਹਿਮਾਨਾਂ ਵਾਸਤੇ ਬਰਤਨ। ਇਸੇ ਤਰ੍ਹਾਂ ਤੁਸੀਂ ਆਪਣੀ ਨੌਲੇਜ ਦਾ ਬੈਸਟ ਪਾਰਟ ਉਹਨਾਂ ਨੂੰ ਦੇਣਾ, ਜੋ ਵੀ ਸਵਾਲ ਕਰਨ ਉਹਨਾਂ ਸਵਾਲਾਂ ਦਾ ਵਧੀਆ ਵਧੀਆ ਜਵਾਬ ਦੇਣਾ, ਕਿਸੇ ਵੀ ਸਵਾਲ ਨੂੰ ਨਾ ਨਹੀਂ ਕਰਨੀ, ਕਿਸੇ ਵੀ ਸਵਾਲ ਨੂੰ ਨਾ ਨਹੀਂ ਕਰਨੀ। ਜੋ ਮਰਜ਼ੀ ਸਵਾਲ ਹਜੇ ਕਿਉਂ ਨਹੀਂ ਕਰੀਦਾ ਕਿ ਪੁੱਛਣ ਤੁਹਾਨੂੰ ਕਿ ਜੀ ਅੱਛਾ ਜੀ ਤੁਹਾਡਾ ਪੈਟ, ਅਤੇ ਤੁਸੀਂ ਕਹੋ ਮੇਰਾ ਤਾਂ ਪੈਟ ਹੈ ਹੀ ਕੋਈ ਨਹੀਂ, ਮੇਰੀ ਮੌਜੂਦਗੀ 'ਚ ਮੇਰੇ ਘਰਦਿਆਂ ਨੇ ਪੈਟ ਕੀ ਕਰਨਾ, ਮੈਂ ਆਪੇ ਹੀ ਮਿਆਓ ਮਿਆਓ ਕਰ ਲੈਣਾ, ਜਿਸ ਤਰ੍ਹਾਂ ਕਹਿੰਦੇ ਆਪੇ ਹੀ ਥੋੜ੍ਹਾ ਬਹੁਤ ਭੌਂਕ ਭੂਕ ਲਈਦਾ। ਓਕੇ, ਐਨੀਵੇਜ਼ ਦੈਟਸ ਟੂ ਮੱਚ, ਦੈਟਸ ਟੂ ਮੱਚ। ਅਤੇ ਉਹ ਤੁਸੀਂ ਪੈਟ ਦੇ ਬਾਰੇ 'ਚ ਬੋਲਣਾ, ਆਹੋ ਜੀ ਪੈਟ ਹੈਗਾ ਮੇਰੇ ਕੋਲ, ਕਿਉਂ ਨਹੀਂ ਹੈ, ਕੋਈ ਕਹਾਣੀ ਬਣਾ ਦਿਓ। ਹੁਣ ਤੁਸੀਂ ਮੈਨੂੰ ਪੁੱਛੋ ਮੇਰੇ ਕੋਲ ਅੱਜ ਕੱਲ੍ਹ ਕੋਈ ਪੈਟ ਨਹੀਂ ਹੈ, ਠੀਕ ਹੈ, ਮੈਂ ਆਪ ਹੀ ਬੜਾ ਘਰ 'ਚ ਰੌਣਕ ਲਾਈ ਰੱਖਣਾ, ਲਾਰਾ ਲਪਾਈ ਰੱਖਣਾ, ਅਤੇ ਰੌਣਕ ਲੱਗੀ ਰਹਿੰਦੀ। ਲੇਕਿਨ ਮੈਂ ਕਿਹਾ ਓ ਯੈਸ, I've got a beautiful pair of macaws and these macaws were gifted by my uncle last year on my last birthday when he came from Australia. I love my parrots very much and they are so colorful. Whenever they chirp, I feel great. Kithe ne parrots? Ethe dimag ch. Right? Kithe gaya uncle jehda macaw leke aaya si? Ethe dimag ch. Theek ho gaya na? Har sawal da jawab tusi movies vekhde ho. ਠੀਕ ਹੈ, ਹਰ ਸਵਾਲ ਦਾ ਤੁਸੀਂ ਜਵਾਬ ਦੇਣਾ ਅਤੇ ਚੰਗਾ ਜਵਾਬ ਬਣਾ ਕੇ ਦੇਣਾ। ਮੈਨੂੰ ਪਤਾ ਇੰਨੇ ਵੀ ਤੁਸੀਂ ਸਿੱਧੇ ਨਹੀਂ ਹੋ, ਫਨਕਾਰ ਤੁਸੀਂ ਸਾਰੇ ਹੀ ਹੋ, ਤੁਹਾਨੂੰ ਪਤਾ ਕਿੱਦਾਂ ਜਵਾਬ ਦੇਣਾ। ਠੀਕ ਹੋ ਗਿਆ, ਅਤੇ ਇੱਦਾਂ ਕਰਕੇ ਤੁਸੀਂ ਜਨਾਬ ਆਇਲਟਸ ਸਪੀਕਿੰਗ ਦੇ ਫੱਟੇ ਚੱਕਦੇ ਨੇ ਇੰਨੇ, ਬਿਲਕੁਲ ਬਿਲਕੁਲ। ਹੁਣ ਘਬਰਾਉਣਾ ਨਹੀਂ, ਹੁਣ ਗਲਤ ਡਾਇਰੈਕਸ਼ਨ 'ਚ ਨਹੀਂ ਜਾਣਾ, ਹੁਣ ਪਰੇਸ਼ਾਨ ਨਹੀਂ ਹੋਣਾ, ਹੁਣ ਵੱਡੇ ਵੱਡੇ ਨੋਟਸ ਲੈ ਕੇ ਉਹਨਾਂ ਨੂੰ ਰੱਟਾ ਨਹੀਂ ਲਾਉਣਾ ਕਿ ਮੈਂ ਜੇ ਸਾਰੇ ਯਾਦ ਕਰ ਲਾਂ ਇਹਨਾਂ 'ਚੋਂ ਜੇ ਕੋਈ ਜਵਾਬ ਆ ਗਿਆ ਤਾਂ ਮੈਂ ਜਵਾਬ ਦੇ ਦਾਂਗਾ। ਨਹੀਂ, ਇਹ ਜਿਹੜੀਆਂ ਗੱਲਾਂ ਮੈਂ ਦੱਸੀਆਂ ਨੇ ਇਹਨਾਂ 'ਤੇ ਤੁਸੀਂ ਅਮਲ ਕਰਨਾ ਤਾਂ ਕਿ ਤੁਹਾਡਾ ਸਪੀਕਿੰਗ 'ਚ ਚੰਗਾ ਬੈਂਡ ਆਏ, ਅਤੇ ਜੇ ਚੰਗਾ ਬੈਂਡ ਆਏ ਤਾਂ ਫਿਰ ਮੈਨੂੰ ਦੁਆ ਵੀ ਦਿਓ ਜੇ, ਮੈਨੂੰ ਯਾਦ ਵੀ ਕਰਿਓ ਜੇ। ਅਤੇ ਜੇ ਇਸ ਵੀਡੀਓ 'ਚ ਤੁਹਾਨੂੰ ਚੰਗਾ ਲੱਗਾ, ਮੇਰੀ ਪੰਜਾਬੀ ਸੁਣ ਕੇ ਕੋਈ ਗੱਲ ਜੇ ਤੁਹਾਡੇ ਦਿਲ ਨੂੰ ਲੱਗੀ ਹੈ ਅਤੇ ਮਜ਼ਾ ਆਇਆ, ਤੁਸੀਂ ਇੰਜੋਏ ਕੀਤਾ, ਅਤੇ ਕਮੈਂਟ ਜ਼ਰੂਰ ਕਰਿਓ ਜੇ, ਤਾਂ ਕਿ ਮੈਨੂੰ ਪਤਾ ਲੱਗੇ। ਮੈਂ ਤੁਹਾਡੇ ਕਮੈਂਟ ਬੜੇ ਸ਼ੌਕ ਨਾਲ ਪੜ੍ਹਨਾ। ਇਹ ਜਿੰਨੀਆਂ ਵੀ ਵੀਡੀਓਜ਼ ਬਣਦੀਆਂ ਨੇ ਇਹਨਾਂ ਦੀ ਐਡੀਟਿੰਗ ਵੀ ਮੈਂ ਆਪ ਕਰਨਾ, ਉਸ ਤੋਂ ਬਾਅਦ ਜਨਾਬ ਇਹਨਾਂ ਵੀਡੀਓਜ਼ ਨੂੰ ਅਪਲੋਡ ਵੀ ਮੈਂ ਆਪ ਕਰਨਾ, ਫਿਰ ਜਿਹੜੇ ਕਮੈਂਟ ਆਏ ਹੁੰਦੇ ਨੇ ਉਹਨਾਂ ਦਾ ਰਿਪਲਾਈ ਵੀ ਫਿਲਹਾਲ ਮੈਂ ਆਪੇ ਹੀ ਕਰਨਾ, ਸਾਰਾ ਕੁਝ ਮੈਂ ਆਪੇ ਕਰਨਾ। ਅਤੇ ਕੋਈ ਵੀ ਕਮੈਂਟ ਕਰੋਗੇ ਡਾਇਰੈਕਟ ਮੇਰੇ ਤੱਕ ਆਏਗਾ, ਮੈਨੂੰ ਪਤਾ ਲੱਗੇਗਾ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਥੈਂਕ ਯੂ ਵੈਰੀ ਮੱਚ। ਇਸ ਤੋਂ ਇਲਾਵਾ ਮੈਂ ਔਨਲਾਈਨ ਆਇਲਟਸ ਦੀ ਸਿੱਖਿਆ ਵੀ ਦੇਣਾ, ਔਨਲਾਈਨ ਯਾਨੀ ਵਟਸਐਪ 'ਤੇ, ਉਹਦੀ ਮੈਂ ਫੀ ਚਾਰਜ ਕਰਨਾ ਕਿਉਂਕਿ ਮੇਰਾ ਪ੍ਰੋਫੈਸ਼ਨ ਵੀ ਇਹੀ ਹੈ। ਠੀਕ ਹੈ, ਅਤੇ ਉਹਦੇ ਵਾਸਤੇ ਜੇ ਤੁਸੀਂ ਕੰਟੈਕਟ ਕਰਨਾ ਚਾਹੋ, ਮੇਰਾ ਨੰਬਰ ਦਿੱਤਾ, ਇਹਦੇ ਤੁਸੀਂ ਕੰਟੈਕਟ ਕਰ ਸਕਦੇ ਹੋ। ਹੁਣ ਆਇਲਟਸ ਸਪੀਕਿੰਗ ਤੋਂ ਘਬਰਾਉਣਾ ਨਹੀਂ ਹੈ, ਆਇਲਟਸ ਸਪੀਕਿੰਗ ਦੇ ਚੱਕ ਦੇਣੇ ਨੇ ਫੱਟੇ। ਓਕੇ, ਜੇ ਆਇਲਟਸ ਸਪੀਕਿੰਗ ਦੇ ਫੱਟੇ ਚੱਕੋਗੇ ਤਾਂ ਫਿਰ ਉਸ ਤੋਂ ਬਾਅਦ ਜਨਾਬ ਤੁਹਾਡੇ ਵਾਸਤੇ ਆਇਲਟਸ ਜਿਹੜਾ ਸੌਖਾ ਹੋ ਜਾਏਗਾ। ਥੈਂਕ ਯੂ ਵੈਰੀ ਮੱਚ, ਧੰਨੇਵਾਦ, ਬਹੁਤ ਬਹੁਤ ਧੰਨੇਵਾਦ ਤੁਹਾਡਾ ਸਾਰਿਆਂ ਦਾ, ਅਤੇ ਪਾਕਿਸਤਾਨ 'ਚ ਜਿੰਨੇ ਵੀ ਪੰਜਾਬੀ ਲੋਕ ਨੇ ਬਹੁਤ ਬਹੁਤ ਸ਼ੁਕਰੀਆ ਜੀ। ਜੀ ਆਇਆਂ ਨੂੰ, ਜੀ ਆਇਆਂ ਨੂੰ ਪਤਾ, ਅੱਛਾ ਜਿਹਨੂੰ ਜੀ ਆਇਆਂ ਨੂੰ ਦਾ ਪਤਾ ਕੀ ਮਤਲਬ ਹੈ, ਇਹਦਾ ਮਤਲਬ ਤਾਂ ਜ਼ਰਾ ਕਮੈਂਟ 'ਚ ਲਿਖੋ ਜਾ ਕੇ, ਜੀ ਆਇਆਂ ਨੂੰ, ਜੀ ਆਇਆਂ ਨੂੰ, ਇਹਦਾ ਮੀਨਿੰਗ ਲਿਖੋ ਕਿ ਕੀ ਮਤਲਬ ਇਹਦਾ ਜੀ ਆਇਆਂ ਨੂੰ, ਜ਼ਰਾ ਪਤਾ ਤਾਂ ਲੱਗੇ ਨਾ ਕਿ ਤੁਹਾਡੀ ਜਿਹੜੀ ਅੰਗਰੇਜ਼ੀ ਹੈ, ਤੁਹਾਡੀ ਪੰਜਾਬੀ ਜਿਹੜੀ ਉਹ ਕਿੱਦਾਂ ਦੀ ਹੈ। ਠੀਕ ਹੈ, ਆਇਲਟਸ 'ਤੇ ਚੱਕ ਦਿਆਂਗੇ ਫੱਟੇ, ਬਾਏ ਬਾਏ।